پیاز ساده و دلیل و اینا یا رب و عجل شلوات و بلند آزر مجلس دی قبولیت واسطے بلند شلوات پڑھو امام زمانہ بادشاہ دے ظہور واسطے بلند سلوات پڑھو اعوذ باللہ من الشیطان اللعین الرجیم بسم اللہ الرحمن الرحیم بلند سلوات الحمد لله رب العالمين صلوا اللهم صل على محمد وعلى محمد السلام اشرف الانبیاء والمرسلین رسول ذات درود پڑھو وآلہ طیبین الطاہرین المعصومین ولعنت اللہ علی آدائہم اجمعین الی یوم الدین اما بعد فقد قال اللہ تبارک و تعالی فی کتابہ المجید والفرقان الحمید بسم اللہ الرحمن الرحیم الصلوات یا ایہا الانسان ما غرک بربک کریم سلوا آغاز مجلس ہے مجمع تھوڑے تو سائی کچھ ہمت کرنی تو پھر میں پڑھنا مجمع دے بولن نال را کر پڑھ دے کچھ ہمت تسا کر سو کچھ میں کر سا تو ان قصیدہ سنا وا چار شابان دا پاک رسول دا مہینہ ختم پہ ہوندا ہے تے اللہ دا مہینہ آون والا ہے تے غازی مولا دی آمد دا قصیدہ سناواں اے کچھ صلوات پڑھو قصیدہ سنا بھی اللہم صلی اللہ محمد علی محمد یا پاک بی بی دی دعا واتے بہار آ گئی ہے پاک بی بی دی دعا واتے بہار آ گئی ہے پاک بی بی دی دعا واتے بہار آ گئی ہے پاک بی بی دی دعا واتے بہار آ گئی ہے دیر حکمہ جس مجلس واسطے جانا میں بہت دور ہے انہاں دوستاں نوں نہ نہیں کر سکیا توجہ کرے دعاواتے بہار آ گئی ہے پاک بی بی پاک بی بی دعاواتے بہار آ گئی ہے پاک بی بی دعاواتے
ਕੇ ਬੇਬੇ ਦੇ ਦੁਆਵਾਂ ਤੇ ਬਹਾਰ ਆ ਗਈ ਏ। ਗਾਜ਼ੀ ਆਇਆ ਤੇ ਵਫਾਵਾਂ ਤੇ ਬਹਾਰ ਆ ਗਈ ਏ। ਹੈ ਪਾਕ ਬੇਬੇ ਦੇ ਦੁਆਵਾਂ ਤੇ ਬਹਾਰ ਆ ਗਈ ਏ। ਪਾਕ ਬੇਬੇ ਦੇ ਅਜ਼ਮਤ ਅੱਬਾਸ ਮੌਲਾ ਦੀ ਆਸ਼ਿਰ ਸੁਣਾਵਾ। ਸੈਯਦਾ ਬੀਬੀ ਦੇ ਅੱਜ ਖਾਬਾ ਦਿੱਤਾ ਵੀਰ ਆਇਆ। ਸੈਯਦਾ ਬੀਬੀ ਦੇ ਅੱਜ ਖਾਬਾ ਦਿੱਤਾ ਵੀਰ ਆਇਆ। ਪਹਿਲੇ ਪਹਿਲੇ ਸੱਜਣ ਦੇ ਦਿਨ ਇਹਨੇ ਨਕਸ਼ ਕਹਿੰਦੇ ਨਾ ਰਲੇ ਜ਼ਿੰਦਗੀ ਆਵੇ ਨੂੰ ਇਹਦੇ ਨਕਸ਼ ਕਹਿੰਦੇ ਨਾਲ ਮਿਲਦੇ ਨੇ। ਬੇਣੀ ਜੋ ਚਾਹੇ ਜਿਹੜੇ ਉਹਨਾਂ ਨਕਸ਼ ਲਾਇਨ ਇਹ ਮੁਲਤਾਨ ਸ਼ਾਹ ਸ਼ਮਸ ਇੱਥੇ ਜ਼ਿਆਦਾ ਤਸ਼ਰੀਹ ਦੀ ਲੋੜ ਕਹਿ ਇੱਥੇ ਮਲੰਗੀ ਬੈਠੇ ਨੇ ਤੇ ਸਾਰੇ ਮਲੰਗੀ ਬੈਠੇ ਸ਼ੇਰ ਮੈਂ ਪੜ੍ਹਨਾ ਅੱਲਾਹੁ ਅਕਬਰ ਅੱਲਾਹੁ ਅਕਬਰ ਯਾ ਰਸੂਲ ਅੱਲਾ ਯਾ ਰਸੂਲ ਅੱਲਾ ਦੇਖਣਾ ਹੈ ਜਿਹੜੇ ਨਕਸ਼ ਲਾਏ ਗਏ ਅਲਮਾ ਵਾਲਾ ਦੇ ਅਲਮਾ ਵਾਲੇ ਦੇ ਮੈਂ ਕਿਸ ਰੰਗ ਵਿੱਚ ਪੜ੍ਹਨਾ ਚਾਹੁੰਦਾ ਔਰ ਤੁਸੀਂ ਸੁਣਦੇ ਕਿਵੇਂ ਹੋ ਮੈਂ ਇਹ ਦੇਖਣਾ ਹੈ ਮੈਂ ਤੁਹਾਨੂੰ ਵੇਖਣਾ ਹੈ ਸਮਝਦੇ ਕਿਵੇਂ ਹੋ ਤੁਸੀਂ ਮੇਰੇ ਪਾਸ ਦੇਖਣਾ ਜੋ ਮੈਂ ਪੜ੍ਹਦਾ ਕਿਵੇਂ ਆ ਆਲੀ ਹਸੈਨ ਚਾਹ ਕੇ ਨਕਸ਼ ਕਿਵੇਂ ਲੈਣ ਬਈ ਆਲੀਆ ਆਖਨੇ ਮੈਂ ਰਜ ਰਜ ਕੇ ਇਬਾਦਤ ਕਰਸਾ ਆਲੀਆ ਆਖਨੇ ਮੈਂ ਰਜ ਰਜ ਕੇ ਇਬਾਦਤ ਕਰਸਾ ਚਾਕੇ ਗਾਜ਼ੀ ਨੂੰ ਮੈਂ ਬਾਬੇ ਦੀ ਜ਼ਿਆਰਤ ਕਰਸਾ ਵਾਹ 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 ਜ਼ਿੰਦਗੀਆਂ ਜਿੰਦੇ ਰਹੋ ਫਿਰ ਸੁਣਾ ਗੱਲ ਕਰੀ ਆਖੀਆ ਆਲੀਆ ਆਖਨੇ ਮੈਂ ਰਜ ਰਜ ਕੇ ਇਬਾਦਤ ਕਰਸਾ ਆਲੀਆ ਆਖਨੇ ਮੈਂ ਰਜ ਰਜ ਕੇ ਇਬਾਦਤ ਕਰਸਾ ਚਾਕੇਗਾ ਜਿਨੋ ਮੈਂ ਬਾਬੇ ਦੀ ਜ਼ਿਆਰਤ ਕਰਸਾ ਮੇਰੀ ਤਤਹੀਰੇ ਨਿਗਾਵਾ ਕੇ ਬਹਾਰ ਆ ਗਈ ਏ ਹੈ ਪਾਕ ਬੀਬੀ ਬਹਾਰ ਆ ਗਈ ਏ ਪਾਕ ਬੀਬੀ ਦੇ ਦੁਆਵਾਂ ਤੇ ਬਹਾਰ ਆ ਗਈ ਏ। ਸਾਰੇ ਜਾਣਦੇ ਹੋ ਮੇਰਾ ਘਰ ਵਤਨ ਜਾਂਗੇ ਲੇਕਿਨ ਮੈਂ ਸਰਗੋਧੇ ਗਿਆ ਬੱਚਿਆਂ ਨੂੰ ਪੜ੍ਹਾਉਣ ਖਾਤਰ ਪੜ੍ਹ ਗਏ ਮੇਰੇ ਬੇਟੇ ਅੱਛਾ ਮੈਂ ਉੱਥੇ ਘਰ ਬਣਾਇਆ ਉੱਥੇ ਅਲਮ ਲਾਇਆ ਉਹ ਜਾ ਇਹੋ ਜਿਹੀ ਸਖਤ ਆਈ ਜੋ ਬੰਦੇ ਕਬੜੀ ਗਏ ਗੁੱਸਾ ਕਰ ਗਏ ਅਲਮ ਕਿਉਂ ਲਾਈ ਮੈਂ ਦੂਆ ਹੀ ਲਾ ਦਿੱਤਾ ਕਿਉਂਕਿ ਸਾਡੇ ਸਾਈਆਂ ਦਾ ਫਰਮਾਨ ਹੈ ਜਿਹੜਾ ਡਰ ਵੰਜੇ ਉਹ ਸਾਡਾ ਹੈ ਹੀ ਨਹੀਂ ਮਾਲਕ ਮੈਨੂੰ ਹੋਰ ਵੀ ਉੱਥੇ ਸੱਜੇ ਖੱਬੇ ਘਰ ਦਿੱਤੇ ਮੈਂ ਦੋ ਦੋ ਅਲਮ ਲਾ ਖਿਲਾਰਨ ਦੋ ਦੋ ਚੌਂਕੀ ਅਲਮਾਲਾ ਤੇ ਕੋਠੀਆਂ ਅਲਮਾਲੀਆਂ
مشہور سرگوتا دے تو میرا بھائی ہن بندے میرے تے سوال کیتا بھائی ڈردا شردا تے ایک او دا کی جھنڈے کین میں کہ خبردار جھنڈا نہ کی علم ہے علم کیڑا میں کہ او علم ہے جڑا پاک رسول خیبر چا کہ کل میں مرد نو دے سبحان اللہ کل میں علم مرد نو دے سا او مرد میرا پیر علی پاک محمد دے اللہ دے اللہ دے حکم نال میرے پیر علی نو علم دتا او علم چلدا چلدا مولا عباس سہی آیا پیواں دی چیز پتراں دی ہوندی ہاں جی تے قرآن دی روح نال آقا حسین علیہ السلام پاک محمد دے بیٹے نے نالے اپنے دور دا محمد ہے غازی مولا اپنے دور دا علی کربلا علم چایا او علم والا بازو کٹ گیا امام حسین علیہ السلام نے بازو چایا تے ڈٹھا تا کٹے ہاتھ نے علم مضبوطی نال پکڑے سرکار نے فرمایا جے چھوڑ دے ویا تا پھر تا ہور گل ائی غازی تے علم چھڈیا نہیں بھاوے ہاتھ کٹی گیا میں سچی ماں دا پتر وعدہ کرے نا اے اسلام والا علم قیامت تائی تیرا سریندا راسی میں کہ اے اسلام دا اے پاک رسول دا لیکن غازی مولا دی محنت اس اپنے نا کرا لے اے او اسلام والا علم اے او پاک رسول والا علم اے ہن بندہ مینوں آدھا تینوں انہاں دا فائدہ کیڑا اے میں کہ اے ہن پوچھی گل بت پوچھے تا جواب سن مینو انج لگدا ہے پاک پنج تن دا میرے گھر دے اوتے سایا ہے واہ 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 آباد رہو یا علی یا علی ہاں پاک پنج تن دا میرے گھر دے اوتے سایا ہے پاک پنج تن دا میرے گھر دے اوتے سایا دوسرا قصیدہ بھائی غازی مولا دا ہاں تیری مخلوق ہے وفا غازی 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 تیری مخلوق ہے وفا ٹھیک ہے چنگا کیتی بیٹھے ہو سنو سنو وفا غازی تیری مکھل کہ ہے وفا غازی تیرا اللہ تیرا خدا ہے مگر ہے تو وفا کا ہے خدا غازی تو وفا کا ہے خدا چھپائی کھڑا بھی پورے یا علی اے سنن دے موڈے چاویں تے میں پڑھا انے تے میرے نے نقصے چکرایا ودا بھئی سنن والے کوئی نہ ہو تے میں زور وچ زور لائی رکھا نا نا تو سنن دے موڈے چ آسے تے پھر میری پڑھائیاں سنے میں کردا ہی کیا شعر سناونا چاہندا میں اپنے غازی مولا نال گلاں کردا تسا سنو بالکل سکون نال کوئی میں زیادہ بولن دی تو تکلیف نہ دے سب تو دا صرف سننے میں گل ایو کو جا کیے تیرے پرچم کا جو پھیلا ہے تیرے پرچم کا جو پھیلا ہے تیرے پرچم کا جو پھیلا ہے یہ توحید کی ردا غازی ہے یہ توحید کے ردا
ਆ ਬਿਸਮਿਲਾ ਇੱਕ ਵਾਰੀ ਮੇਰਾ ਵਾਰ ਹੈ ਮੇਰੇ ਬਾਅਦ ਤੂੰ ਪੜ੍ਹੇ ਮੇਰੇ ਕੋਲ ਖਰਚ ਛੁੱਟ ਪਏ ਸੀ ਤੇਰੀ ਜ਼ਿੰਦਗੀ ਹੋਵੇ ਤੇਰਾ ਖਰਚ ਹੋ ਰੇ ਮੇਰਾ ਹੋ ਰੇ ਤੂੰ ਸ਼ਾਹੀ ਤਬਦੀਲ ਕਰੇਂਦਾ ਪਿਆ ਮੈਨੂੰ ਘਰ ਆਵਣ ਦਾ ਰਾਹ ਨਹੀਂ ਲੱਭਣਾ ਨਹੀਂ ਤਾਂ ਕਦੀ ਨਹੀਂ ਹੋ ਰਿਹਾ ਤਵੱਜੋ ਕਰੇ ਕੁਝ ਬੰਦੇ ਆ ਦਿਨ ਗਾਜ਼ੀ ਅੱਬਾਸ ਇਮਾਮ ਹੁਸੈਨ ਦੀ ਫੌਜ ਦਾ ਜਰਨੈਲ ਹਾ ਹਾ ਨਹੀਂ ਹੈ ਅਜਣ ਤਾਈ ਹੈ ਉਹਦਾ ਸਬੂਤ ਦੇਣਾ ਚਾਹੁੰਦਾ ਕਿਹੜਾ ਸਬੂਤ ਹੈ ਬਾਈ ਬਾਰਗਾਹ ਇਮਾਮ ਪਏ ਅਬ ਤੱਕ ਬਾਰਗਾਹ ਇਮਾਮ ਪਏ ਅਬ ਤੱਕ ਆ ਬਾਰਗਾਹ ਇਮਾਮ ਪਏ ਅਬ ਤੱਕ ਹੈ ਪੈਰਾ ਦੇਣੇ ਕੋ ਹੈ ਖੜਾ ਗਾਜ਼ੀ ਪੈਰਾ ਦੇਣੇ ਕੋ ਹੈ ਖੜਾ ਮੈਂ ਸ਼ੇਰ ਪੜਦਾ ਪਿਆ ਯਾ ਅਲੀ ਯਾ ਅਲੀ ਆਏ ਮਲੰਗ ਕਦੀ ਬੁੱਢੜਾ ਨਾ ਹੁੰਦਾ ਇਨਸ਼ਾਅੱਲਾ ਇਹ ਨਾ ਹੋਵੇ ਵੱਧ ਜਵਾਨੀ ਚੜ ਜਾਂਦੀ ਸੁਰ ਇਹਦਾ ਹੀ ਸੋਹਣਾ ਤੇ ਨਾਰਾ ਸੋਹਣਾ ਮਰਿੰਦਾ ਤਵੱਜੋ ਇਨਸ਼ਾਅੱਲਾ ਤੂੰ ਜਵਾਨ ਹੋਵੇ ਤੇ ਜੀਂਦਾ ਵੱਤੇ ਇਹ ਸ਼ੇਰ ਜਿਹੜਾ ਮੈਂ ਪੜਦਾ ਪਿਆ ਤੂੰ ਇਹਨੂੰ ਵੇਖਣਾ ਬੰਦਾ ਉਹ ਹੀ ਕਿਹੜਾ ਜਿਹੜਾ ਇਹ ਸ਼ੇਰ ਸੁਣ ਕੇ ਬੋਲੇ ਨਹੀਂ ਮੂਮਿਨ ਹੋਣਾ ਚਾਹੀਦਾ ਇਹ ਗੱਲ ਜਿਹੜੀ ਮੈਂ ਕਰਨ ਲੱਗਾ ਅੱਖਾਂ ਡਿੱਠੀ ਕੰਨਾਂ ਸੁਣੀ ਤਨ ਵਰਤੀ ਜਿਹੜੀ ਗੱਲ ਮੈਂ ਸ਼ੇਰ ਕਰਨ ਲੱਗਾ ਪੁੱਛ ਮੁਝਸੇ ਕਿਸੀ ਨੇ ਜ਼ੋਰ ਅਲੀ ਪੁੱਛ ਮੁਝਸੇ ਕਿਸੀ ਨੇ ਜ਼ੋਰ ਅਲੀ ਆ ਪੁੱਛ ਮੁਝਸੇ ਕਿਸੀ ਨੇ ਜ਼ੋਰ ਅਲੀ ਜੁਮ ਕਰ ਮੈਂ ਕਹਿ ਦਿਆ ਮਿੰਬਰ ਲੱਗੋ ਆਈ ਨੌ ਰੋਜ਼ ਦਾ ਦਿਨ ਆਈ ਮਿੰਬਰ ਲੱਗਾ ਪਿਆ ਲੱਖਾਂ ਦੀ ਤਾਦਾਦ ਵਿੱਚ ਬੰਦੇ ਨੇ ਕੁਝ ਬੰਦੇ ਖੁਸ਼ ਹਨ ਕੁਝ ਹੈਰਾਨ ਤੇ ਪਰੇਸ਼ਾਨ ਹਨ ਕੁਝ ਸੁਚੇਂਦੇ ਖਲੋਤੇ ਨੇ ਅੱਜ ਪਤਾ ਲੱਗਦਾ ਅਲੀ ਬਾਂਹਦਾ ਕਿੱਥੇ ਜਾ ਤਾਂ ਬੱਚੀ ਕਾ ਹੀ ਨਹੀਂ ਉੱਤੇ ਬਾਂਹਦੇ ਹਨ ਆਕਾ ਮੁਹੰਮਦ ਮੁਸਤਫਾ ਪੌੜੀਆਂ ਤੇ ਬਾਂਹਦੇ ਰਹਿਣ ਬਾਕੀ ਪੌੜੀਆਂ ਮੁੱਕ ਗਈਆਂ ਅਲੀ ਹੁਣ ਕਿੱਥੇ ਬਾਸੀ ਇਹ ਹੈਰਾਨ ਖੜੇ ਹਨ ਇਹਨੂੰ ਮੌਲਾ ਅਲੀ ਅਲੈਹਿਸ ਸਲਾਮ ਜ਼ਾਹਿਰੋਂ ਬੰਦੇ ਆਖਿਆ ਆ ਗਏ ਮੌਲਾ ਟੁਰਦੇ ਹੈ ਜਿਵੇਂ ਅੱਲਾ ਦਾ ਸ਼ੇਰ ਟੁਰਦਾ ਟੁਰਦੇ ਹੈ ਸ਼ਾਲਾ ਅਸਾਂ ਹੀ ਵੇਖੀਆ ਬਹਰਹਾਲ ਹੁਣ ਵੀ ਮਜ਼ਾ ਹੈ ਜ਼ਹਿਰਨ ਬੰਦਿਆਂ ਨਜ਼ਰ ਨਹੀਂ ਆਉਂਦੇ ਲੇਕਿਨ ਇਹਦੇ ਅਜ਼ੀਮ ਹਨ ਜੋ ਅੱਜ ਸਾਰੀ ਦੁਨੀਆ ਅਲੀ ਅਲੀ ਪਈ ਕਰੇਂਦੀ ਸਰਕਾਰ ਨੇ ਆ ਕੇ ਪਹਿਲੀ ਪੌੜੀ ਤੇ ਕਦਮ ਰੱਖੇ ਪੱਕਾ ਥੋੜ੍ਹੇ ਜਿਹੇ ਇਹਦੇ ਕਰਚਾ ਇਹਨਾਂ ਨੂੰ ਹਵਾ ਲੱਗੇ ਮੈਨੂੰ ਕੋਈ ਨਹੀਂ ਖੈਰ ਜੱਟ ਸਾਰਾ ਨਾ ਲੱਗੇ ਬਸ ਠੀਕ ਹੈ ਪਹਿਲੀ ਪੌੜੀ ਤੇ ਕਦਮ ਰੱਖਿਆ ਬੰਦੇ ਆਖਿਆ ਦੂਜੀ ਪੌੜੀ ਤੇ ਹਾਂ ਤੀ ਪੌੜੀ ਤੇ ਸਰਕਾਰ ਉਠਾਈਆਂ ਬੈਠੇ ਜਿੱਥੇ ਆਕਾ ਮੁਹੰਮਦ ਮੁਸਤਫਾ ਬਾਂਦੇ ਹਨ ਬੰਦੇ ਆਖਿਆ ਓਏ ਹੋਏ ਹੋਏ ਨਬੀ ਅਲੀ ਜਾਤੇ ਸਰਕਾਰ ਨੇ ਫਰਮਾਇਆ ਨਬੀ ਅਲੀ ਜਾਏ ਨਬੀ ਅਲੀ ਮੋਹਰ ਤਾਂ ਨਹੀਂ ਨਾ ਮੈਂ ਤਾਂ ਇੱਥੇ ਸਵਾਰੀ ਕੀਤੀ ਸਰਕਾਰ ਨੇ ਦੱਸਿਆ ਤੁਸੀਂ ਭੁੱਲ ਗਏ ਜਿਹੜਾ ਮੇਰਾ ਆਕਾ ਨੇ ਫਰਮਾਇਆ ਕਿ ਅਲੀ ਤੇ ਮੇਰਾ ਨੂਰ ਇੱਕ ਹੈ ਅਲੀ ਦਾ ਜ਼ਿਕਰ ਮੇਰਾ ਜ਼ਿਕਰ ਹੈ ਮੇਰਾ ਜ਼ਿਕਰ ਅੱਲਾ ਦਾ ਜ਼ਿਕਰ ਹੈ ਅੱਲਾ ਦਾ ਜ਼ਿਕਰ ਐਨ ਇਬਾਦਤ ਹੱਕ ਅਲੀ ਨਾਲ ਅਲੀ ਹੱਕ ਨਾਲ ਕੁਰਾਨ ਅਲੀ ਨਾਲ ਅਲੀ ਕੁਰਾਨ ਨਾਲ ਸਰਕਾਰ ਇਹ ਗੱਲਾਂ ਕੀਤੀਆਂ ਬੰਦੇ ਸਿਰ ਸੱਟ ਗਏ ਜਿਹੜੇ ਮਵਾਲੀ ਹਨ ਉਹ ਤਾਂ ਸਿਰ ਚਾ ਕੇ ਤੇ ਦੇਦੇ ਭੈਣ ਤੇ ਖੁਸ਼ੀ ਹਨ ਬਾਹਰੋਂ ਖਲੋਤੇ ਹਨ ਮਲੰਗ ਜਿਵੇਂ ਆ ਬੰਦੇ ਖਲੋਤੇ ਨਾ ਉੱਥੇ ਮਲੰਗ ਖਲੋਤੇ ਹਨ ਉਹਨਾਂ ਕਸੀਦਾ ਚਾਇਆ ਸੁਣਾਈ ਉਹ ਪਿਆ ਦੇ ਹਾਏ ਨਬੀ ਦੇ ਘਰ ਦੇ ਗੱਲ ਆਏ ਨਬੀ ਦੇ ਘਰ ਤੇ ਆ ਗਈ ਨਬੀ ਦੇ ਘਰ ਦੇ ਗੱਲ ਆਏ ਨਬੀ ਦੇ
ਨਬੀ ਦੇ ਘਰ ਦੇ ਗੱਲ ਆਹੇ ਨਬੀ ਦੇ ਘਰ ਤੇ ਆ ਗਈ ਆਹਾ ਨਬੀ ਦੇ ਘਰ ਦੇ ਗੱਲ ਆਹੇ ਨਬੀ ਦੇ ਘਰ ਤੇ ਆ ਗਈ ਯਾਰ ਹੁਣ ਤੁਹਾਡਾ ਸੁਣਨ ਦਾ ਮੂਡ ਬਣੇ ਹੁਣ ਮੇਰੀ ਪੜ੍ਹਾਈਆਂ ਸੁਣੀਏ ਘਰ ਤੇ ਆ ਆਹਾ ਨਬੀ ਬਾਹਰੋਂ ਮਲੰਗ ਖਲੋਤੇ ਆ ਦੇ ਇਧਰੇ ਮਲੰਗਾਂ ਦੀ ਇੱਥੇ ਉਂਗਲੀ ਹੈ ਅਗਲੀ ਗੱਲ ਸੁਣੀਏ ਉਹਨਾਂ ਕਿਹੜੀ ਕੀਤੀ ਆ ਗਈ ਨਬੀ ਦੇ ਸਰ ਦੀ ਪੱਗ ਵੇਖੋ ਨਬੀ ਦੇ ਸਰ ਦੀ ਪੱਗ ਵੇਖੋ ਨਬੀ ਦੇ ਸਰ ਦੀ ਪੱਗ ਵੇਖੋ ਅਲੀ ਦੇ ਸਰ ਤੇ ਆ ਗਈ ਅੱਛਾ ਯਾ ਅਲੀ ਯਾ ਅਲੀ ਨਬੀ ਦੇ ਸਰ ਦੀ ਪੱਗ ਆਏ ਨਬੀ ਦੇ ਘਰ ਤੇ ਆ ਗਈ ਏ ਨਬੀ ਦੇ ਘਰ ਦੇ ਗੱਲ ਆਏ ਨਬੀ ਦੇ ਘਰ ਤੇ ਆ ਗਈ ਏ ਨਬੀ ਦੇ ਘਰ ਦੇ ਗੱਲ ਆਏ ਨਬੀ ਦੇ ਘਰ ਤੇ ਆ ਗਈ ਕੋਈ ਨਾ ਪਹੁੰਚ ਸਕਿਆ ਨਬੀ ਦੇ ਸਾਰੇ ਦੀ ਪੱਗ ਵੇਖੋ ਨਬੀ ਦੇ ਸਾਰੇ ਦੀ ਪੱਗ ਵੇਖੋ ਅਲੀ ਦੇ ਸਰ ਤੇ ਆ ਗਈ ਏ ਨਬੀ ਦੇ ਘਰ ਦੇ ਗੱਲ ਆਏ ਨਬੀ ਦੇ ਘਰ ਤੇ ਆ ਗਈ ਏ ਦਸਤੂਰ ਦਸਤੂਰ ਖੂਨ ਦੇ ਰਿਸ਼ਤੇ ਯਾਦੇ ਜਿਹਦੇ ਜੀਂਦੇ ਹੋਂਦੇ ਵਿੱਚ ਮੁਸ਼ਕਿਲ ਦੇ ਉਹ ਆ ਕਰਦੇ ਨੇ ਇਮ ਨੌਕਰਾਂ ਨੌਕਰਾਂ ਲੱਖ ਵਾਰੀ ਪੜਦਾ ਲੱਖ ਵਾਰੀ ਆਦਾ ਪਿਆ ਹੈ ਦਸਤੂਰ ਜੋ ਮੁਸ਼ਕਿਲ ਵਿੱਚ ਆਂਦੇ ਖੂਨ ਦੇ ਰਿਸ਼ਤੇ ਯਾਦੇ ਜਿਹਦੇ ਜੀਂਦੇ ਹੋਂਦੇ ਵਿੱਚ ਮੁਸ਼ਕਿਲ ਦੇ ਉਹ ਆ ਕਰਦੇ ਨੇ ਇਮ ਨਾਲ ਜਫਾ ਦੇ ਸੈਯਦਾ ਦੇ ਜੀ ਜੁਰਤ ਨਹੀਂ ਅੱਜ ਕੱਢ ਮੈਂ ਜੀਤੇ ਹੋਦੇ ਹੱਥ ਅਬਾਸ ਬਿਸਮਿਲਲਾ ਬਿਸਮਿਲਲਾ ਨਾ ਕਰਾਂ ਲੱਖ ਵਾਰੀ ਪੜਾਂ ਲੱਖ ਵਾਰੀ ਪੜਦਾ ਬਿਸਮਿਲਲਾ ਬਿਸਮਿਲਲਾ ਤੇ ਜੀ ਜੁਰਤ ਨਹੀਂ ਅੱਜ ਕੱਢ ਮੈਂ ਦੀਤੇ ਹੋਂਦੇ ਹੱਥ ਅਬਾਸ ਇੱਕ ਸਤਰ ਪੜ੍ਹਨੀ ਜ਼ਖਮੀ ਇਤਨਾ ਹੈ ਸਾਡਾ ਬਾਦਸ਼ਾਹ ਨਹੀਂ ਕੋਈ ਬਣ ਸਕਦਾ ਹੁਸੈਨ ਭਾਈ ਨਹੀਂ ਕੋਈ ਹੁਸੈਨ ਬਣ ਸਕਦਾ ਤੈਨੂੰ ਮੈਨੂੰ ਇੱਕ ਜ਼ਖਮ ਹੋਵੇ ਦੁਨੀਆਂ ਸਮਝ ਹੀ ਨਹੀਂ ਸਕਦੀ ਹੁਸੈਨ ਕਿਆ ਹੈ ਗਸ਼ ਤੇ ਗਸ਼ ਹੋਵੇ ਮਜ਼ਲੂਮ ਹੈ ਕਰਬਲਾ ਦੇ ਜਿਸਮ ਵਿੱਚ ਹਵਾ ਪੇ ਗੁਜ਼ਰਦੀ ਹੈ ਇਹ ਜ਼ਖਮ ਇਤਨੇ ਇਸ ਜ਼ਖਮ ਦੇ ਵਿੱਚੋਂ ਬੰਦਾ ਵੇਖਿਆ ਜਾ ਸਕਦਾ ਹੈ
ਸੱਜੇ ਪਾਸੇ ਵਾਲਾ ਬੰਦਾ ਖੱਬੇ ਪਾਸੇ, ਯਾਨੀ ਸਾਹਮਣੇ ਵਾਲਾ ਬੰਦਾ ਕੰਢ ਵਿੱਚੋਂ ਬੰਦੇ ਨੂੰ ਵੇਖ ਸਕਦਾ ਜ਼ਖਮ ਦੇ ਵਿੱਚੋਂ, ਲੇਕਿਨ ਉਹ ਬੈਠੇ ਧੀ ਨੂੰ ਚਾਈ ਬੈਠੇ, ਚਾਰ ਸਾਲਾਂ ਦੀ ਧੀ, ਧੀ ਦਾ ਹੌਸਲਾ ਹੀ ਤਾਂ ਵੇਖਣਾ, ਉਹੀ ਤਾਂ ਹੁਸੈਨ ਬਾਦਸ਼ਾਹ ਦੀ ਧੀ ਹੈ ਨਾ, ਉਹ ਖੂਨ ਵਾਲੀ ਡਾੜੀ ਤੇ ਹੱਥ ਲਾ ਕੇ ਦੀ ਹੈ ਬਾਬਾ ਇਹ ਤੈਨੂੰ ਕਿਉਂ ਮਰੇਂਦੇ ਸੈਦਾ ਦੇ, ਇਸ ਵਾਸਤੇ ਮਰੇਂਦੇ ਨੇ ਮੇਰੀ ਮਾਂ ਬਤੂਲ ਬਾਬਾ ਮੈਂ ਸੁਣਿਆ ਮਾਰਨ ਵਾਲੇ ਮੁਸਲਮਾਨ, ਹਾਂ ਮੇਰੀ ਧੀ ਮੇਰੇ ਨਾਨੇ ਦੀ ਉਮਰ ਤੇ ਛੋਟੇ ਛੋਟੇ ਹੱਥ ਬੰਨ ਕਦੀ ਉਹਦੇ ਤੁਰ ਵਜਾ ਜਿਹਦੇ ਮੁਸਲਮਾਨ ਦਿਸਣੇ ਨਹੀਂ। ਸੈਦਾ ਦੇ ਮੇਰੀ ਧੀ ਮੇਰਾ ਨਮਾਜ਼ ਦਾ ਵੇਲਾ ਹੋ ਗਿਆ, ਹੁਣੇ ਮੈਂ ਕੁਛ ਬਣਨਾ ਤੇ ਯਤੀਮ ਹੋ ਬਣਨਾ। ਬਾਬਾ ਯਤੀਮ ਕਹਿਣ ਵਾਦਨ ਸਹੀ ਦਾਦਾ ਜੀ ਨੂੰ ਲੋਕ ਮਾਰਨ ਤੇ ਛੁੜਾਏ ਕੋਈ ਨਾ, ਅੱਗੇ ਮੇਰੇ ਸੀਨੇ ਤੇ ਸਮਦੀਆਂ ਹੁਣ ਮਿੱਠੀਆਂ ਤੇ ਸਮਣੇ। ਸਾਬਿਰ ਦੀ ਧੀ ਤੇਰੀ ਹਰ ਫਰਮਾਇਸ਼ ਮੈਂ ਪੂਰੀ ਕਰਦਾ ਰਿਹਾ, ਹੁਣ ਪਾਣੀ ਮਿਲੇ ਤਾਂ ਪੀਵਣਾ, ਨਾ ਮਿਲੇ ਤਾਂ ਸਬਰ ਕਰਨਾ। ਇਨ ਗੱਲ ਪਿਓ ਦੀ ਸੁਣੀ ਤੇ ਅਮਲ ਕੀਤਾ, ਸ਼ਾਮ ਦੇ ਜ਼ਿੰਦਾਨ ਚੱਕ ਹੈ ਸਜਾਦ, ਇਹ ਦੇਖ ਨਾ ਇਹ ਹੱਡੀਆਂ ਨਾਲੋਂ ਗੋਸ਼ਤ ਵੱਖਰਾ ਕਿਉਂ ਹੋ ਗਿਆ। ਸੇਦਾ ਦਾ ਭੇਣ ਜਦੋਂ ਜਿਸਮ ਦਾ ਪਾਣੀ ਮੁੱਕ ਵਜੇ ਹੱਡੀਆਂ ਨਾਲੋਂ ਖੂਨ ਵੱਖਰਾ ਗੋਸ਼ਤ ਵੱਖਰਾ ਹੋ ਜਾਂਦਾ। ਬੀਬੀ ਅਦੀ ਗਵਾਹ ਰਹਿ, ਮੈਂ ਬਾਬੇ ਮੈਨੂੰ ਆਖਿਆ ਸਬਰ ਕਰੇ, ਮੈਂ ਸਬਰ ਕੀਤਾ, ਸਬਰ ਪੀ ਦਿੱਤੀ, ਮੈਂ ਇਤਨੀ ਪਿਆਸੀ ਹਾਂ ਜੋ ਮੇਰੇ ਜਿਸਮ ਦਾ ਪਾਣੀ ਮੁੱਕ ਗਿਆ। ਅੱਲਾਹ ਅਕਬਰ, ਪਿਓ ਤੇ ਧੀ ਦੀ ਗੱਲਾਂ ਪਈ ਹੁੰਦੀਆਂ ਜੋ ਸ਼ਿਮਰ ਆਇਆ ਅੱਲਾ ਦੀ ਲਾਨਤ ਵਜ ਅਦੇ ਹੁਸੈਨ ਝੋਲੀ ਚ ਕੌਣ ਏ? ਸੈਦ ਅਦੇ ਧੀ ਜ਼ਾਲਿਮ ਤਾਨਾ ਮਾਰੇ, ਧੀ ਛੱਡ ਲਈਏ ਜੋ ਮੈਂ ਮਰੇ ਸਨੇ। ਇਹ ਤਾਨਾ ਕਿਉਂ ਮਾਰਿਆ? ਕਿਉਂਕਿ ਅਰਬ ਦਾ ਰਿਵਾਜ ਆਈ ਧੀ ਦੇ ਸਾਹਮਣੇ ਪਿਓ ਨਾ ਹਨ ਮਰਿੰਦੇ, ਭਾਵੇਂ ਜਿਹਦੀਆਂ ਤਸਵੀਰਾਂ ਨੇ। ਇਮਾਮ ਹੁਸੈਨ ਦਾ ਕਾਤਲ ਕੁਛ ਅਜੀਬ ਹੀ ਏ, ਕਹਦਾ ਮੈਂ ਕੋਈ ਹਯਾ ਨੂੰ ਕਰਨਾ, ਤੂੰ ਟੁਰੇ ਸੈ ਜਾਂ ਮੈਂ ਟੋਰਾਂ। ਸੈਦ ਨੇ ਧੀ ਦਾ ਮੂੰਹ ਚੁੰਮਿਆ, ਫਰਮਾਇਆ ਟੁਰ ਜਾ, ਮੇਰਾ ਕਾਤਲ ਆ ਗਿਆ। ਧੀ ਨੇ ਪਿਓ ਦੇ ਗੱਲ ਚ ਬਾਈ ਪਾਈਆਂ, ਅਜੇ ਟੁਰ ਵਜਾ ਜੋ ਅੱਜ ਕੋਈ ਛੁੜਾਵਾਂ ਵਾਲਾ ਮੈਨੂੰ ਨਜ਼ਰ ਆਉਂਦਾ, ਮੈਂ ਤੁਹਾਡੇ ਰਲੇ ਕੁਛ ਵੈਸਾ, ਮੈਨੂੰ ਕੋਈ ਜੀਵਨ ਦੀ ਜ਼ਰੂਰਤ ਨਹੀਂ, ਜ਼ਿੰਦਗੀ ਦੀ ਕੋਈ ਲੋੜ ਨਹੀਂ। ਜਦੋਂ ਸੈਦ ਦਿੱਠਾ ਨਾ ਧੀ ਨਹੀਂ ਖੇਮੇ ਵੰਜਣਾ ਚਾਹੁੰਦੀ, ਜਨਾਬੇ ਫਿਜ਼ਾ ਨੂੰ ਛੱਡਿਆ, ਥੋੜੇ ਜਿਹਾ ਮਹਿਕ ਵਾਲਾ ਥੋੜੇ ਜਿਹਾ ਖੁੱਲਣਾ ਹੌਲਾ ਵਜੇ, ਜਨਾਬੇ ਫਿਜ਼ਾ ਹੈ ਇੰਚ ਆਇਆ ਮਾਸੂਮਨ, ਖੇਮੇ ਵਾਲੇ ਪਾਸੇ ਮੂੰਹ ਕੀਤਾ, ਚੰਦ ਕਦਮ ਚਾਹੇ ਮਾਸੂਮਾ ਦੀ ਦੀਦ ਪਿਓ ਤੇ ਕੋਈ ਵਸਦਾ ਵੇਲਾ ਜੋ ਯਾਦ ਹੈ ਨਾ, ਤੇ ਆਸਮਾਨ ਦੇ ਪਾਸੇ ਮੂੰਹ ਕਰਕੇ ਦੀ ਅੱਲਾ ਇਹ ਉਹ ਹੁਸੈਨ ਜਿਹਦੇ ਨਾਲ ਇਹਦੇ ਪਿਆਰ ਆ ਨੀ, ਜਿੰਦਾ ਚ ਜੋ ਕੋਈ ਸ਼ਾਕਾਂ ਬੀਜੀਆਂ ਨੀ, ਜਿਹੜਾ ਜਬਰੀਲ ਦੇ ਪਰਾਂ ਤੇ ਸਮਨਾ ਈ, ਜਿਹੜਾ ਮੁਹਰੇ ਨਬੀ ਦੀ ਸਵਾਰੀ ਕਰਦਾ ਈ, ਜਿਹੜਾ ਨਮਾਜ਼ ਪੜ੍ਹਦਿਆਂ ਨਾਨੇ ਦੀ ਪੁੱਛ ਤੇ ਸਵਾਰ ਹੋ ਜਾਂਦਾ ਈ, ਨਬੀ ਤਸਵੀਰ ਦਿੰਦਾ ਈ, ਮੈਨੂੰ ਪਤਾ ਨਾ ਜੋ ਦੀਨ ਉਜੜ ਵੈਸੀ, ਵਰਨਾ ਮੈਂ ਆਪਣੇ ਵਤਨ ਵਾਲੀ ਫੌਜ ਮੰਗਾ ਲੈਂਦੀ। ਇਹਨੂੰ ਇਹ ਮੰਜ਼ਰ ਏ, ਉਹਨੂੰ ਸ਼ਿਮਰ ਬੇਗੈਰਤ ਸਾਡੇ ਇਮਾਮ ਦੇ ਸੱਜੇ ਪਾਸੇ ਆ ਖੜੇ, ਅਦਾ ਦੱਸ ਹੁਣ ਮੈਂ ਕਿਵੇਂ ਮਾਰਾਂ। ਸਹੀ ਦਾਦਾ ਹੁਣ ਅਹਿਸਾਸ ਆਈ, ਅਦਾ ਨਹੀਂ ਪੁੱਛਿਆ ਕਿਉਂ ਈ, ਅਦਾ ਸਾਡੇ ਖਾਨਦਾਨੀ ਅਸੂਲ ਹੈ, ਅਸਾਂ ਮਰੀਵਣ ਵਾਲੇ ਨਾਲ ਤਾਂ ਗੱਲਾਂ ਕਰਦੇ ਹਾਂ, ਤੀਂ ਚੂ ਇੱਕ ਮੰਨਦੇ ਆ ਦੋ ਨਹੀਂ ਮੰਨਦੇ। ਸੁਣ ਸੋ ਭਾਈ ਸ਼ਾਹ ਸ਼ਮਸ ਮੁਲਤਾਨ ਵਾਲੇ ਜ਼ਾਲਿਮ ਆਦਾ ਹੈ, ਮੈਂ ਪੁੱਛਿਆ ਮੈਂ ਇੱਥੇ ਬਹਿ ਕੇ ਇੱਥੋਂ ਤੈਨੂੰ ਮਾਰਾਂ ਜਾਂ ਇੱਥੇ ਬਹਿ ਕੇ ਇੱਥੋਂ ਤੈਨੂੰ ਕੋਵਾਂ। ਸਹੀ ਦਾਦਾ ਇਹ ਗੱਲ ਤਾਂ ਥੋੜ੍ਹਾ ਜਿਹਾ ਠਹਿਰ ਵਣ, ਇਹਦੇ ਥੋੜ੍ਹੀ ਜਿਹੀ ਜ਼ਿੰਦਗੀ ਦੀ ਕਈ ਲੋੜ ਹੀ। ਸਹੀ ਦਾਦਾ ਮੇਰੀ ਧੀ ਬਹੁ ਛੋਟੀ ਹੈ ਤੇ ਡੇਦੀ ਕਰੀ, ਉਹਨੂੰ ਖੇਮੇ ਦੇ ਅੰਦਰ ਵੰਜਣ ਦੇ ਵਕਤ ਭਾਵੇਂ ਇੱਥੋਂ ਮਾਰੇ ਤੇ ਭਾਵੇਂ ਇੱਥੋਂ ਮਾਰੇ, ਅਦਾ ਨਹੀਂ ਮੇਰੇ ਕੋਲ ਵਕਤ ਕੋਈ ਨਹੀਂ, ਮੈਂ ਤੈਨੂੰ ਮਾਰ ਕੇ ਜੁਮਾ ਪੜ੍ਹਨਾ, ਮੇਰੀ ਜਮਾਤ ਪੈ ਲਾਣੀ। ਸਦਕੇ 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 ਬਿਸਮਿਲਾ ਕਰ, ਸੈਂਡ ਰਾਜੀ ਹੋ, ਮੈਂ 14 ਰਾਜੀ ਹੋ। ਸਹੀ ਦਾਦਾ ਸੱਜਾ ਪਾਸਾ ਛੋੜ ਖਬਿਓ ਮਾਰ, ਅਦਾ ਇਨ ਕਿਉਂ ਕਰਾ। ਸਈਦ ਆਦੇ ਹੁਣ ਤੁਹਾਡਾ ਮੂੰਹ ਮੇਰੀ ਭੇਣੀ ਦੇ ਖੇਮੇ ਵਾਲੇ ਪਾਸੇ, ਉਹਦੇ ਕੰਢ ਕਰਕੇ ਮਾਰ, ਮਤਾ ਪਰਦੇਦਾਰ ਬਹਿਰਾ ਵਨ। ਜ਼ਾਲਿਮ ਜਵਾਬ ਦਿੱਤਾ ਨਹੀਂ ਕਰ ਸਕਦਾ, ਜ਼ਰਬ ਮਾਰ ਕੇ ਖੰਜਰ ਤਰੀ ਭੇਣਾ ਨੂੰ ਨਹੀਂ ਕਰ ਸਕਦਾ, ਪਰਦੇ ਦੇ ਅੰਦਰੋਂ ਹੱਕਾ ਲਾਈਏ ਨਾ ਕਰ ਕਾਤਿਲ ਦੀਆਂ ਮਿੰਟਾਂ, ਜਿਵੇਂ ਮਰੇ ਦੇ ਮਰੀ
بیبی آدھے پڑھ نماز بھیڑ سجدہ دیکھنا گئی بسم اللہ صدقے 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 کیا بات ہے سین راجی بھلا درد ہے تو ہائے نکلی ہے نا بیبی آدھے مطمئن ہو کے سجدہ دے اگر تیری شہادت تو بعد ہی آکھے نا میں اندر ہی رہا سا اگر دین نو ضرورت نہ پئی تا اندر رہا سا مطمئنو کہ سیدہ دے سیدہ دے بھینی توڑا ممنون حسین امام نے قاتل دیا کھچک پائیے سیدہ دے دو تے نہیں منیا آخری من میں نو نماز پڑھن دے ود جی میں دلہ کی مرے اندر ہیں آیا جو سیدہ دے وینا اے آدھے پڑھ جب فیدہ دے دی اے ہاتھ بدی کھڑا نماز نہ چھوڑے بہت ضروری ہے نماز ساڑھے زخمی امام ساڑھے پیاسے امام تھکے ہوئے امام مٹی دے نال تیمم کی تے تکبیر بلند کی تی اللہ اکبر پوری کائنات دے نظران ساڑھے مولتے لگی ہوئے نا آسمان دے دروازے کھل گئے غیب تو آدھے یہ ہر کوئی کربلا دیکھو میرا عاشق سجدہ پہ دے دے ہر کوئی پہ دے دے قیام رکھو سجدہ او جوانی مانے ساڑھے امام دا سر سجدے چھے شمر بے غیرت نے آکے میرے مولا دیا زلفج کا پاہت پائے سچیات نالوز پہلی ضرب ماریے جویں نکی جائیں دھی دے دی کھڑیے جناب فیضا دعا چھڑا لین بابا بابا کر کے پیو دے جھنیے قاتل نوا دیے ہاتھ کاد میرے پیو دیا زلفا چاں باشندہ قوم جفادہ کانڈ خالی دیکھ آخری سطر بھائی سیدہ راضی ہوئی چھوڑی بکان ہو گئی آخری سطر جس واسطے محنت کر رہا میں آدھا قاتل مریندہ رہا دھی رکے دی رہی ضربہ جدو قاتل نہیں رکیا چون سالہ دی سیدہ راضی نے قاتل دے خنجرچ نکے نکے ہاتھ پائیں قاتل سمجھے نہیں مری وانگے دی اس کی ہو جی عجرے نے سالہ دیتا ہے زمین اچھ زلزلے شروع ہو گئے غازی دلائی تربی آواز اندھے بھی بھرا دی چھپ کھا گئی انہوں معصومہ جھن گئے آخری لفظ دعا آخری لفظ دعا معصومہ جھن گئی قاتل دے جو سمجھ لرزا خنجر دھائے پہ آدھر سمجھ نہیں آدھی حسین تو اسلچ کیا ہے میں دو دفعہ ڈٹھائی تھے تو ہاؤں ہی کوئی نہ کنوینے سیدہ دا غریبہ دی مدد واسطے آدھا غریبہ دی مدد ہی کردہ اسے پر ایک گلبے نو ڈسا میری ضرب تینو کیوں نہیں لگ دی سیدہ دا میڈا قاتل تو توے جو نان محمد دسے تیری شکلے آدھا ضرب کیوں نہیں لگ دی میں ضرب مرے نانا گردن کٹی دیے نہ خون لڑ دے سیدہ دو ظالمہ کیا یاد کرے سے کند کر میں منع کرے نا قاتل کند کی دیئے سارے امام اپنے دو ہاتھ گردے ترکھے نا سیدہ دے اممہ ہاتھ چاہا مڈا قاتل تھک گئے بی بی یاد یکی میں چاہا چکیا بی بی پلے دی رہیاں